Samsung 802S ਰਿੰਗਰ ਪ੍ਰੋਬਲਮ। ਜਿਹੜੇ ਨਵੇਂ ਦੋਸਤ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਇਹ ਜਿਹੜਾ ਚੈੱਕ ਕੀਤਾ ਹੈ ਕਲੀਅਰ ਕਰਕੇ ਫਿਰ ਵੀਡੀਓ ਬਣਾਈ ਹੈ। ਦੋ ਮੈਥਡ ਮੈਂ ਜਿਹੜੇ ਨੇ ਉਹ ਦੱਸਣ ਲੱਗਾ ਤੁਹਾਨੂੰ। ਇਹ ਜੈਕ ਰਿਮੂਵ ਕਰ ਲੈਣੇ ਤੁਸੀਂ। ਜੈਕ ਰਿਮੂਵ ਕਰਨੇ ਤੋਂ ਬਾਅਦ 1 2 3 ਪਹਿਲੇ ਪੁਆਇੰਟ, 1 2 3 ਪਹਿਲੇ ਪੁਆਇੰਟ, ਠੀਕ ਹੈ ਜੀ। ਇਹ ਰਿੰਗ ਕਰਦੇ ਨੇ, ਠੀਕ ਹੈ ਜੀ। ਇੱਥੋਂ ਜੰਪਰ ਅਪਲਾਈ ਕਰ ਸਕਦੇ ਹੋ। ਅਗਰ ਇੱਥੇ ਵੀ ਫੇਸ ਨਹੀਂ ਆ ਰਿਹਾ ਤੇ ਇਹ ਬੋਰਡ ਵਿੱਚ ਆ ਜਾਓ, ਠੀਕ ਹੈ ਜੀ। ਇੱਕ ਜੰਪਰ ਤੁਸੀਂ ਇੱਥੇ ਲਾ ਦਿਓ, ਇੱਕ ਜੰਪਰ ਇੱਥੇ ਲੈ ਦਿਓ। ਇਸ ਸਾਈਡ ਤੇ ਭਾਵੇਂ ਇੱਕ ਜੰਪਰ ਅਪਲਾਈ ਕਰ ਦਿਓ, ਇੱਕ ਇੱਥੋਂ ਕਰ ਦਿਓ, ਠੀਕ ਹੈ ਜੀ। ਦੋਵੇਂ ਜੰਪਰ ਗਰਾਊਂਡ ਨਾਲ ਕਿਰੇ ਅਟੈਚ ਨਹੀਂ ਕਰਨਾ, ਇਹ ਦੋਵੇਂ ਜੰਪਰ ਇੱਥੋਂ ਲੈਣੇ ਤੁਸੀਂ।